हेलो, आदाब, नमस्ते एंड सत श्री अकाल। मेरा नाम है लवराज गरेवाल। मैं एक कैनेडियन इंटरनेशनल हायर एजुकेशन एक्सपर्ट हूँ। ये वीडियो उन इंटरनेशनल स्टूडेंट्स के लिए है जो कनाडा जाके पढ़ना चाहते हैं, जिनका या तो वीज़ा आ गया होगा या वीज़ा आने वाला होगा और फ्लाइट लेकर जल्दी ही वो कनाडा मूव हो जाएंगे। लेकिन कहीं ना कहीं मन में डर है कि यहाँ से तो अगर नेगेटिव रिपोर्ट लेकर चले गए कोविड-19 की, अगर कहीं कनाडा जाके वहाँ पर कोविड-19 का पॉजिटिव रिपोर्ट आ गया तो हमारे साथ क्या होगा। तो इसी के ऊपर और जानकारी लेने के लिए एक इंटरनेशनल स्टूडेंट के साथ मैंने इंटरव्यू की। ये इंटरनेशनल स्टूडेंट हाल ही में कनाडा मूव हुए हैं और यहाँ से इंडिया से नेगेटिव रिपोर्ट लेकर के गए, लेकिन वहाँ जाकर उनका जो कोविड-19 की रिपोर्ट थी वो पॉजिटिव आ गई। तो उनकी ज़ुबानी सुनते हैं कि उनका एक्सपीरियंस कैसा रहा। Hello, thank you very much, Puneet, for showing up in this video today, for taking time. ਜਿਹੜੇ ਸਾਡੇ ਇੰਟਰਨੈਸ਼ਨਲ ਬੱਚੇ ਹੈ ਉਹਨਾਂ ਨਾਲ ਆਪਣਾ ਐਕਸਪੀਰੀਅੰਸ ਸਾਂਝਾ ਕਰਨ ਦੇ ਲਈ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ ਪਹਿਲੀ ਵਾਰੀ ਕੈਨੇਡਾ ਪਹੁੰਚੇ ਤੇ ਤੁਹਾਨੂੰ ਜਿਹੜਾ ਕੋਵਿਡ-19 ਦਾ ਤੁਹਾਡਾ ਜੋ ਰਿਜ਼ਲਟ ਹੈ ਉਹ ਪੋਜ਼ਿਟਿਵ ਆਇਆ। ਆਪਾਂ ਉਹਦੇ ਬਾਰੇ ਅੱਜ ਗੱਲ ਕਰ ਰਹੇ ਹਾਂ। ਮੇਰਾ ਪਹਿਲਾ ਕੁਐਸਚਨ ਜਿਹੜਾ ਹੈ ਉਹ ਹੈ ਕਿ ਤੁਸੀਂ ਥੋੜਾ ਆਪਣੇ ਬਾਰੇ ਦੱਸੋ, ਇੰਡੀਆ ਤੋਂ ਕਿੱਥੋਂ ਤੇ ਤੁਸੀਂ ਕਿਹੜੇ ਇੰਟੇਕ ਲਈ ਕੈਨੇਡਾ ਪਹੁੰਚੇ ਹੋ ਤੇ ਇੰਡੀਆ ਤੋਂ ਕਦੋਂ ਚੜੇ ਤੇ ਕਦੋਂ ਤੁਸੀਂ ਕੈਨੇਡਾ ਉਤਰੇ? Hello everyone, I'm Puneet Kaur. Thank you so much Lavraj sir ਕਿ ਤੁਸੀਂ ਮੈਨੂੰ ਮੌਕਾ ਦਿੱਤਾ ਇੰਟਰਨੈਸ਼ਨਲ ਸਟੂਡੈਂਟਸ ਦੀ ਹੈਲਪ ਕਰਨ ਦਾ। 13th of April ਨੂੰ ਆਪਣਾ ਨੈਗੇਟਿਵ ਰਿਪੋਰਟ ਲੈ ਕੇ ਕੋਵਿਡ ਦੀ ਆਪਣਾ ਜਰਨੀ ਸਟਾਰਟ ਕੀਤਾ ਸੀ ਤੇ 14th of April ਨੂੰ ਮੈਂ ਕੈਨੇਡਾ ਅਰਾਈਵ ਕਰ ਗਈ ਸੀ ਇੱਥੇ। Okay, that's great. ਤੇ ਇੰਡੀਆ ਤੋਂ ਤੁਸੀਂ ਜਦੋਂ ਜਹਾਜ਼ ਚੜੇ ਥੋੜਾ ਕੋਵਿਡ ਨੈਗੇਟਿਵ ਰਿਪੋਰਟ ਲੈ ਕੇ ਚੜੇ ਸੀ and you were fine, you were healthy, you were good, right? Yes. ਤੇ ਪਲੀਜ਼ ਥੋੜਾ ਦੱਸੋਗੇ ਕਿ ਜਦੋਂ ਤੁਸੀਂ ਉੱਥੇ ਕੈਨੇਡਾ ਪਹੁੰਚੇ ਹੋ, ਉੱਥੇ ਪਹੁੰਚ ਕੇ ਬਾਰਡਰ ਸਰਵਿਸਿਜ਼ ਦਾ ਜਿਹੜਾ ਆਫਿਸਰ ਹੁੰਦੇ ਨੇ ਕੋਈ ਫਾਰਮ ਭਰਨ ਨੂੰ ਕਿਹਾ ਤੁਹਾਨੂੰ ਜਾਂ ਕਿਸ ਤਰ੍ਹਾਂ ਦੇ ਡਾਕੂਮੈਂਟਸ ਹੋਏ, ਜਸਟ 4 or 5 ਇੰਪੋਰਟੈਂਟ ਥਿੰਗਸ ਕਿ ਬੱਚਿਆਂ ਨੂੰ ਪਹਿਲਾਂ ਪਤਾ ਚੱਲੇ, ਇੰਟਰਨੈਸ਼ਨਲ ਬੱਚਿਆਂ ਨੂੰ ਕਿਤੇ ਪਹੁੰਚ ਕੇ ਕੀ ਐਕਸਪੈਕਟ ਕਰ ਸਕਦੇ ਨੇ ਉਹ ਉਹਦੇ ਬਾਰੇ ਥੋੜਾ ਬਹੁਤ ਦੱਸੋ ਪਲੀਜ਼। ਜਦੋਂ ਮੇਰਾ ਪਲੇਨ ਲੈਂਡ ਕੀਤਾ ਕੈਨੇਡਾ ਚ, ਫਸਟ ਆਫ ਆਲ ਉੱਥੇ ਸਾਨੂੰ ਇੱਕ ਫਾਰਮ ਫਿਲ ਕਰਨ ਨੂੰ ਮਿਲਦਾ ਆ ਛੋਟਾ ਜਿਹਾ, ਠੀਕ ਆ। ਉਹ ਇੱਕ ਮੈਂਡੇਟਰੀ ਆ ਸਾਡੇ ਲਈ ਬਿਕੋਜ਼ ਉੱਥੇ ਆਪਾਂ ਸਭ ਤੋਂ ਪਹਿਲਾਂ ਆਪਣੀ ਕੁਝ ਰਿਕੁਆਇਰਮੈਂਟਸ ਜਿਹੜੇ ਰਿਕੁਆਇਰਡ ਕੁਐਸਚਨਸ ਹੁੰਦੇ ਉਹਨਾਂ ਨੂੰ ਫਿਲ ਕਰਨਾ ਹੁੰਦਾ ਹੈ, ਕਿਉਂਕਿ ਅੱਗੇ ਜਾ ਕੇ ਜਿਹੜੇ ਆਫਿਸਰਸ ਹੁੰਦੇ ਆ ਉਹ ਸਾਡੇ ਕੋਲ ਸਪੈਸ਼ਲੀ ਉਸ ਚੀਜ਼ ਦੀ ਡਿਮਾਂਡ ਕਰਦੇ ਆ, ਉਹ ਜਿਹੜੀ ਆਪਾਂ ਫਾਰਮ ਫਿਲ ਕਰਦੇ ਆ। ਓਕੇ, ਉਹ ਆਪਾਂ ਫਾਰਮ ਫਿਲ ਕਰਕੇ ਉਹਨਾਂ ਨੂੰ ਦਿਖਾਉਣਾ ਹੁੰਦਾ ਆ ਤੇ ਜਿਹੜੇ ਆਫਿਸਰਸ ਆ ਜਿਹੜੇ ਸਾਨੂੰ ਕੁਐਸਚਨਸ ਪੁੱਟ ਕਰਦੇ ਆ ਲਾਈਕ ਕਿ ਤੁਸੀਂ ਉਹ 3 ਡੇਜ਼ ਦਾ ਮੈਂਡੇਟਰੀ ਜਿਹੜਾ ਹੋਟਲ ਆ ਉਹ ਤੁਸੀਂ ਆਲਰੇਡੀ ਬੁੱਕ ਕੀਤਾ ਆ। ਅਗਰ ਬੁੱਕ ਕੀਤਾ ਹੈ ਤਾਂ ਤੁਸੀਂ ਉਹਦੀ ਕਨਫਰਮ ਸ਼ੀਟ ਜਿਹੜੀ ਹੁੰਦੀ ਆ ਤੁਸੀਂ ਉਹਨਾਂ ਨੂੰ ਉਹ ਦਿਖਾਓ, ਠੀਕ ਹੈ। ਆਫਟਰ ਦੈਟ ਅਰਾਈਵ ਕੈਨ ਐਪ ਜਿਹੜਾ ਉਹ ਵੀ ਮੈਂਡੇਟਰੀ ਆ। ਅਗਰ ਤੁਸੀਂ ਅਰਾਈਵ ਕੈਨ ਐਪ ਡਾਊਨਲੋਡ ਕਰ ਦਿਓ, ਇਹ ਤੁਹਾਨੂੰ ਇੰਡੀਆ ਤੋਂ ਹੀ ਫਾਰਮ ਫਿਲ ਉੱਥੇ ਕਰਨਾ ਪੈਂਦਾ ਆ। ਓਕੇ, ਫਾਰਮ ਫਿਲ ਕਰਨ ਤੋਂ ਬਾਅਦ ਜਿਹੜੀ ਐਂਡ ਤੇ ਸਾਨੂੰ ਰਿਸਿਪਟ ਮਿਲਦੀ ਆ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਜਿਹੜਾ ਆਪਾਂ ਆਫਿਸਰਸ ਨੂੰ ਦਿਖਾ ਸਕੀਏ, ਠੀਕ ਆ। ਇਹ ਇੱਕ ਸਾਡਾ ਫਰਸਟ ਲੈਵਲ ਹੋ ਗਿਆ। ਸੈਕਿੰਡ ਲੈਵਲ 'ਚ ਆਪਾਂ ਇੱਦਾਂ ਜਿਹੜੀ ਇਮੀਗ੍ਰੇਸ਼ਨ ਹੁੰਦੀ ਆ ਸਾਡੀ, ਹੈ ਨਾ, ਜਿੱਥੇ ਸਾਨੂੰ ਸਟੱਡੀ ਪਰਮਿਟ ਮਿਲਦਾ ਆ, ਉੱਥੇ ਆਪਾਂ ਇਮੀਗ੍ਰੇਸ਼ਨ ਆਫਿਸਰਸ ਕੋਲ ਜਾ ਕੇ ਆਪਣਾ ਜਿੰਨੀਆਂ ਵੀ ਰਿਕੁਆਇਰਮੈਂਟਸ ਉਹਨਾਂ ਨੂੰ ਹੁੰਦੀਆਂ ਹੈ ਸਾਡੇ ਵੱਲੋਂ ਉਹ ਫੁੱਲਫਿਲ ਕਰਕੇ ਸਾਨੂੰ ਸਟੱਡੀ ਪਰਮਿਟ ਮਿਲ ਜਾਂਦਾ ਆ। ਦੈਨ ਆਫਟਰ ਦੈਟ ਸਾਡਾ ਜਿਹੜਾ ਨੈਕਸਟ ਲੈਵਲ ਹੁੰਦਾ ਆ ਉਹ ਇਸ ਚੀਜ਼ ਦਾ ਹੁੰਦਾ ਹੈ ਕਿ ਆਪਾਂ 에ਅਰਪੋਰਟ ਤੇ ਆਪਣਾ ਅਗੇਨ ਕੋਵਿਡ ਟੈਸਟ ਕਰਾਉਣਾ ਹੁੰਦਾ ਆ। ਸਟੂਡੈਂਟਸ ਨੇ ਤਾਂ ਇੰਡੀਆ 'ਚ ਹੀ ਰਜਿਸਟ੍ਰੇਸ਼ਨ ਕਰਵਾ ਲਈ ਹੁੰਦੀ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦਾ, ਉਹ ਡਾਇਰੈਕਟ ਆਪਣਾ ਕੋਵਿਡ ਟੈਸਟ ਕਰਵਾ ਸਕਦੇ ਜੋ ਕਿ 에ਅਰਪੋਰਟ ਕੈਨੇਡਾ ਦੇ 에ਅਰਪੋਰਟ ਤੇ ਹੀ ਹੁੰਦਾ ਆ। ਲੇਕਿਨ ਜਿਹੜੇ ਸਟੂਡੈਂਟਸ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੁੰਦਾ ਕਿ ਆਪਾਂ ਇੰਡੀਆ ਤੋਂ ਵੀ ਰਜਿਸਟ੍ਰੇਸ਼ਨ ਕਰਵਾ ਸਕਦੇ ਹਾਂ ਇਸ ਚੀਜ਼ ਦੀ, ਉਹ ਬਿਲਕੁਲ ਟੈਨਸ਼ਨ ਨਾ ਲੈਣ, ਕੋਈ ਡਰਨ ਵਾਲੀ ਗੱਲ ਨਹੀਂ ਆ। ਉੱਥੇ ਸਾਡੇ ਜੋ ਇੰਡੀਅਨ ਮੈਂਬਰਸ ਹੁੰਦੇ ਆ, ਮਤਲਬ ਜੋ ਕੈਨੇਡਾ ਦੇ ਸਟਾਫ ਮੈਂਬਰਸ ਹੋਣਗੇ, ਉਹ ਸਾਡੀ ਜ਼ਰੂਰ ਹੈਲਪ ਕਰਦੇ ਉੱਥੇ, ਤੇ ਉੱਥੇ ਹੀ ਉਹ ਸਾਡਾ ਰਜਿਸਟ੍ਰੇਸ਼ਨ ਕਰਨਗੇ, ਤੁਹਾਨੂੰ ਕੁਝ ID ਐਂਡ ਪਾਸਵਰਡ ਦੇਣਗੇ ਜਿੱਥੇ ਤੁਸੀਂ ਆਪਣਾ ਕੋਵਿਡ ਟੈਸਟ ਕਰ ਸਕਦੇ ਆ। ਆਫਟਰ ਦੈਟ ਤੁਸੀਂ ਉਸ ਚੀਜ਼ ਤੇ ਵਿਜ਼ਿਟ ਕਰ ਸਕਦੇ ਆ ਜਿੱਥੇ ਤੁਸੀਂ ਆਪਣਾ 3 ਦਿਨ ਮੈਂਡੇਟਰੀ ਰਹਿਣਾ ਆ। ਬਹੁਤ ਬੱਚੇ ਕੁਐਸਚਨ ਪੁੱਛਦੇ ਆ ਕਿ once we are done with the initial stage, ਇੱਕ ਵਾਰ ਹੋਟਲ ਆਪਣਾ ਤੋਂ 에ਅਰਪੋਰਟ ਤੋਂ ਬਾਹਰ ਨਿਕਲ ਗਏ ਆ, ਉਹ ਤੋਂ ਬਾਅਦ ਜਦੋਂ ਤੁਸੀਂ ਹੋਟਲ ਦੇ ਵਿੱਚ ਜਾਣਾ, ਸੋ what was your mode of transport? ਤੁਸੀਂ ਕਿੱਦਾਂ ਕਿਹੜੇ mode of transport ਤੋਂ ਲੈ ਕੇ ਤੁਸੀਂ ਆਪਣੇ ਹੋਟਲ ਦੇ ਵਿੱਚ ਗਏ? ਸਮਟਾਈਮਸ ਇੱਦਾਂ ਹੁੰਦਾ ਹੈ ਕਿ ਜਿਹੜੇ ਸਟੂਡੈਂਟਸ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ, ਆਪਾਂ ਇੰਡੀਆ ਤੋਂ ਆਪਣੀ ਕੈਬ ਬੁੱਕ ਕਰ ਸਕਦੇ ਹਾਂ, ਲੇਕਿਨ ਜਿੱਦਾਂ ਮੈਂ ਹੀ ਹੁਣ ਮੈਨੂੰ ਇਸ ਚੀਜ਼ ਦਾ ਨਹੀਂ ਹੀ ਪਤਾ, ਲੇਕਿਨ ਸਟੂਡੈਂਟਸ ਨੂੰ ਆਪਾਂ ਕਈ ਵਾਰੀ ਘਬਰਾ ਜਾਂਦੇ ਹਾਂ ਕਿ ਹਾਂ ਹੁਣ ਆਪਾਂ ਇੱਥੋਂ ਤੱਕ ਤਾਂ ਆ ਗਏ, ਲੇਕਿਨ ਜਿਹੜੀ ਸਾਡੀ ਅਗਲੀ ਡੈਸਟੀਨੇਸ਼ਨ ਆ ਉਹ ਉੱਥੇ ਆਪਾਂ ਕਿੱਦਾਂ ਵਿਜ਼ਿਟ ਕਰਨਾ ਹੈ। ਲੇਕਿਨ ਉਹ ਡਰਨ ਦੀ ਕੋਈ ਜ਼ਰੂਰਤ ਨਹੀਂ ਆ, ਕਿਉਂਕਿ ਜਿਹੜੇ 3 ਦਿਨ ਦੇ ਮੈਂਡੇਟਰੀ ਹੋਟਲਸ ਹੈਗੇ ਆ ਉਹ ਸਾਨੂੰ ਕੈਬ ਦੀ ਫੈਸਿਲਿਟੀ ਪ੍ਰੋਵਾਈਡ ਕਰਦੇ ਆ। ਕੈਨੇਡਾ ਦਾ 에ਅਰਪੋਰਟ ਆ
ਉੱਥੇ ਆਲਰੇਡੀ ਸਾਨੂੰ ਬਹੁਤ ਸਾਰੀ ਕੈਬਸ ਅਵੇਲੇਬਲ ਹੋਣਗੀਆਂ। ਤੁਸੀਂ ਕੀ ਕਰਨਾ ਹੈ, ਤੁਸੀਂ ਆਪਣਾ ਬਸ ਐਡਰੈਸ ਉਹਨਾਂ ਨੂੰ ਦੇ ਦੇਣਾ, ਉਹ ਤੁਹਾਨੂੰ ਉੱਥੇ ਡ੍ਰੌਪ ਕਰ ਆਉਣਗੇ। ਜਸਟ ਤੁਹਾਨੂੰ ਉੱਥੇ ਪੇ ਕਰਨਾ ਪਊਗਾ। ਉੱਥੇ ਮੈਂ ਜਸਟ $30 ਦੇ ਅਰਾਊਂਡ ਉਹਨਾਂ ਨੂੰ ਕੈਬ ਨੂੰ ਪੇ ਕੀਤਾ ਸੀ। ਉਹ ਵੀ ਹੋਟਲ ਵਾਲੇ ਤੁਹਾਨੂੰ ਪੇ ਬੈਕ ਕਰ ਦੇਣਗੇ ਉਸ ਚੀਜ਼ ਦਾ। ਚੈੱਕ ਇਨ ਪ੍ਰੋਸੈਸ ਕਿੰਨਾ ਸੌਖਾ ਰਿਹਾ? ਤੁਸੀਂ ਪਹਿਲੀ ਵਾਰ ਤੁਸੀਂ ਕੈਨੇਡਾ ਪਹੁੰਚੇ ਹੋ, ਰਾਈਟ? ਟੋਟਲ ਡਿਫਰੈਂਟ ਪਲੇਸ, ਨਿਊ ਪਲੇਸ, ਨੋਬਡੀ देयर ਟੂ ਹੈਲਪ ਯੂ ਆਊਟ। ਤੁਸੀਂ ਇੱਕ ਹੋਟਲ ਦੇ ਵਿੱਚ ਜਾ ਕੇ ਚੈੱਕ ਇਨ ਕਰ ਰਹੇ ਹੋ, ਉੱਪਰੋਂ ਕੋਵਿਡ ਦਾ ਟਾਈਮ ਹੈ, ਇੰਟਰਨੈਸ਼ਨਲ ਬੱਚੇ ਹੋ, ਕਿਵੇਂ ਹੋਟਲ ਨੇ ਤੁਹਾਨੂੰ ਸਪੋਰਟ ਕੀਤਾ? ਵਧੀਆ ਸੀ, ਸਮੂਥ ਸੀ ਕਿ ਕੋਈ ਟੈਨਸ਼ਨ ਹੋਈ? ਚੈੱਕ ਇਨ ਪ੍ਰੋਸੈਸ ਕਿਵੇਂ ਰਿਹਾ ਤੁਹਾਡਾ? ਐਕਚੁਅਲੀ ਸਰ ਚੈੱਕ ਇਨ ਟਾਈਮ ਮੈਨੂੰ ਕੋਈ ਪ੍ਰੋਬਲਮ ਨਹੀਂ ਆਇਆ, ਬਿਕੋਜ਼ ਉੱਥੇ ਉਹਨਾਂ ਨੇ ਮੇਰੇ ਕੋਲ ਆਈਡੀ ਮੰਗਿਆ, ਮੈਂ ਆਪਣਾ ਆਈਡੀ ਉਹਨਾਂ ਨੂੰ ਦਿਖਾ ਦਿੱਤਾ, ਪਾਸਪੋਰਟ ਦਿਖਾ ਦਿੱਤਾ, ਤੇ ਉਦੋਂ ਮੈਨੂੰ ਕੋਈ ਪ੍ਰੋਬਲਮ ਨਹੀਂ ਆਇਆ। ਬਸ ਇੰਨਾ ਹੈ ਕਿ ਜਿਹੜੀ ਆਪਾਂ ਪੇ ਕਰਦੇ ਹਾਂ ਹੋਟਲ ਨੂੰ ਨਾ, ਉਹ ਔਨ ਦਾ ਸਪੌਟ ਕਰਨੀ ਪੈਂਦੀ ਹੈ, ਬਿਕੋਜ਼ ਆਪਾਂ ਇੰਡੀਆ 'ਚ ਰਹਿ ਕੇ ਸਿਰਫ ਆਪਣਾ ਹੋਟਲ ਬੁੱਕ ਕਰ ਸਕਦੇ ਹਾਂ। ਜਿਹੜੀ ਪੇਮੈਂਟ ਹੋ ਗਈ ਆਪਾਂ ਉੱਥੇ ਜਾ ਕੇ ਔਨ ਦਾ ਸਪੌਟ ਕਰਨੀ ਆ। ਤੇ ਤੁਸੀਂ ਪੇਮੈਂਟ ਕਿਵੇਂ ਕੀਤੀ? ਤੁਸੀਂ ਕੈਸ਼ ਲੈ ਕੇ ਆਏ ਸੀਗੇ, ਤੁਸੀਂ ਕਾਰਡ ਲੈ ਕੇ ਆਏ ਸੀ, ਕਿਵੇਂ ਪੇਮੈਂਟ ਕੀਤੀ? ਬੱਚੇ ਕੀ ਕਰਨ, ਕਿੱਦਾਂ ਪੇਮੈਂਟ ਕਰ ਸਕਦੇ ਸੀ? ਸੋ ਜਿਹੜੀ ਮੈਂ ਖੁਦ ਪੇਮੈਂਟ ਕੀਤੀ ਸੀ, ਮੈਂ ਆਪਣਾ ਇੰਟਰਨੈਸ਼ਨਲ ਕਾਰਡ ਲੈ ਕੇ ਗਈ, ਮਤਲਬ ਇੰਡੀਆ ਦਾ ਕਾਰਡ ਸੀ ਉਹ, ਇਟਸ ਅ ਵੀਜ਼ਾ ਕਾਰਡ, ਤੇ ਉਹ ਇੰਟਰਨੈਸ਼ਨਲੀ ਵਰਕ ਕਰਦਾ ਸੀ। ਪੁਨੀਤ, ਆਪਾਂ ਜਦੋਂ ਪਹਿਲਾਂ ਥੋੜੀ ਦੇਰ ਪਹਿਲਾਂ ਫੋਨ ਤੇ ਗੱਲ ਕਰ ਰਹੇ ਸੀਗੇ, ਤੁਸੀਂ ਦੱਸ ਰਹੇ ਸੀ ਕਿ ਇੱਕ ਦਿੱਕਤ ਆਈ ਤੁਹਾਨੂੰ ਹੋਟਲ ਦੇ ਵਿੱਚ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ, ਐਜ਼ ਅ ਪੰਜਾਬੀ ਗਰਲ, ਫੂਡ ਦਾ ਜ਼ਿਕਰ ਕੀਤਾ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ? ਹਾਂਜੀ, ਮੈਨੂੰ ਬਸ ਹੋਰ ਕੋਈ ਪ੍ਰੋਬਲਮ ਨਹੀਂ ਆਇਆ ਇੱਥੇ। ਬਸ ਇੱਕ ਪ੍ਰੋਬਲਮ ਆਇਆ, ਲਾਈਕ ਹੁਣ ਜਿੱਦਾਂ ਹੁਣ ਅਸੀਂ ਹਨਾ ਮਸਾਲੇਦਾਰ ਖਾਣਾ ਪਸੰਦ ਕਰਦੇ, ਇੰਡੀਅਨ ਫੂਡ ਬਹੁਤ ਟੇਸਟੀ ਹੁੰਦਾ ਆ, ਰਾਈਟ? ਲੇਕਿਨ ਜੋ ਇੱਥੋਂ ਦਾ ਖਾਣਾ ਆ ਉਹ ਬਹੁਤ ਹਨਾ ਬਹੁਤ ਅਲੱਗ ਆ, ਤੇ ਮੈਨੂੰ ਉਹ ਥੋੜਾ ਜਿਹਾ ਫੀਲ ਹੋਇਆ ਸੀ ਕਿ ਹਾਂ, ਕਿਉਂਕਿ ਮੈਨੂੰ ਉਸ ਟਾਈਪ ਦਾ ਖਾਣਾ ਇੱਥੇ ਨਹੀਂ ਮਿਲਿਆ। ਬਟ ਕੋਈ ਨਾ, ਇਹ ਵੀ ਚੀਜ਼ ਇੰਜੋਏ ਕਰਨ ਵਾਲੀ ਹੈ ਕਿ ਹਾਂ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀਜ਼, ਅਲੱਗ-ਅਲੱਗ ਤਰ੍ਹਾਂ ਦੀ ਡਿਸ਼ਿਜ਼ ਨੂੰ ਆਪਾਂ ਟੇਸਟ ਕਰਨਾ, ਠੀਕ ਆ, ਉਹਦਾ ਐਕਸਪੀਰੀਅੰਸ ਲੈਣਾ। ਇਟਸ ਆਲਸੋ ਗੁੱਡ ਫॉर एवरीवन। ਇੰਟਰਨੈਸ਼ਨਲ ਬੱਚੇ ਸੁਣ ਰਹੇ ਨੇ, ਇਹ ਡਰਿਓ ਨਾ ਸੁਣ ਕੇ ਕਿ ਉੱਥੇ ਤੁਹਾਨੂੰ ਵਧੀਆ ਮਸਾਲੇਦਾਰ ਪੰਜਾਬੀ ਫੂਡ ਜਾਂ ਸਾਊਥ ਇੰਡੀਅਨ ਫੂਡ ਜਾਂ ਕੋਈ ਵੀ ਇੰਡੀਅਨ ਫੂਡ ਨਹੀਂ ਮਿਲਣਾ। ਆਬਵੀਅਸਲੀ ਮਿਲਦਾ ਹੈ, obviously milda hai. It's like a second Punjab. The only situation right now Puneet is facing, which you may face, is that you are under quarantine right now, you know, to be mandatory quarantine jo hotels baithe ho, te hotel wale thanu masaledar nahi khumana chaਹੁੰਦੇ ਨੇ ਵੀ, ਪਰ ਵੈਨਕੂਵਰ, ਸਰੀ ਖਾਸ ਕਰਕੇ ਇਹ ਇੱਕ ਸੈਕੰਡ ਪੰਜਾਬ ਹੈ। ਇੰਨਾ ਮਸਾਲੇਦਾਰ ਤੁਹਾਨੂੰ ਇੰਡੀਆ 'ਚ ਨਹੀਂ ਮਿਲਣਾ ਪੰਜਾਬ ਦੇ ਵਿੱਚ ਜਿੰਨਾ ਤੁਹਾਨੂੰ ਉੱਥੇ ਮਿਲ ਜਾਣਾ। ਸੋ once you step out of the hotel, ਤੁਸੀਂ ਆਪਣੀ ਰੈਗੂਲਰ ਲਾਈਫ ਸ਼ੁਰੂ ਕਰੋਗੇ। ਤੁਸੀਂ ਇੰਨੇ ਤਰ੍ਹਾਂ ਦੇ ਸਮੋਸੇ ਇੰਡੀਆ ਨੇ ਖਾਦੇ ਹੋਣੇ ਪੰਜਾਬ ਦੇ ਵਿੱਚ, ਜਿੰਨੇ ਤਰ੍ਹਾਂ ਦੇ ਸਮੋਸੇ ਤੁਹਾਨੂੰ ਉੱਥੇ ਮਿਲ ਜਾਣੇ ਆ। ਸੋ ਦੈਟਸ ਨਾਟ ਅ ਪ੍ਰੋਬਲਮ, ਪੰਜਾਬੀ ਫੂਡ ਤੁਹਾਨੂੰ ਜ਼ਰੂਰ ਮਿਲੇਗਾ। ਨਾਓ ਕਮਸ ਟੂ ਦ ਮੇਨ ਪੁਆਇੰਟ, ਜਿਹੜਾ ਇੱਕ ਵੱਡਾ ਤੁਹਾਡੇ ਲਈ ਧੱਕਾ ਲੱਗਿਆ, ਜੋ ਮੈਨੂੰ ਪਤਾ ਚੱਲਿਆ। ਸੋ ਤੁਹਾਨੂੰ ਕਦੋਂ ਪਤਾ ਚੱਲਿਆ ਕਿ ਤੁਸੀਂ ਜਿਹੜਾ COVID-19 ਤੁਹਾਡੀ ਰਿਪੋਰਟ ਆਈ ਹੈ, ਪੋਜ਼ਿਟਿਵ ਆਈ ਹੈ, ਤੇ ਉਹ ਤੋਂ ਬਾਅਦ ਤੁਸੀਂ ਕੀ ਕੀਤਾ? ਪਹਿਲੀ ਚੀਜ਼, ਜਦੋਂ ਮੈਨੂੰ ਪਤਾ ਲੱਗਿਆ ਕਿ ਮੈਂ ਕੋਵਿਡ ਪੋਜ਼ਿਟਿਵ ਆ ਗਈ ਹਾਂ, ਕਿਉਂਕਿ ਜਿਹੜਾ ਮੈਨੂੰ ਰਿਜ਼ਲਟ ਆਇਆ ਮੈਨੂੰ ਮੇਲ ਦੇ ਥਰੂ ਰਿਜ਼ਲਟ ਆਇਆ, ਠੀਕ ਆ। ਜਦੋਂ ਮੈਨੂੰ ਪਤਾ ਲੱਗਿਆ 15 ਡੇਟ ਨੂੰ ਮੇਰਾ ਰਿਜ਼ਲਟ ਆ ਗਿਆ, ਲੇਕਿਨ ਜਿਹੜਾ ਮੈਂ ਆਪਣਾ ਰਿਜ਼ਲਟ ਚੈੱਕ ਕੀਤਾ, ਮੈਂ 16 ਤਰੀਕ ਨੂੰ ਜਾ ਕੇ ਚੈੱਕ ਕੀਤਾ। ਐਂਡ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਿਆ ਕਿ ਵਾਟ ਆਈ ਗॉट ਪੋਜ਼ਿਟਿਵ, ਚਲੋ ਕੋਈ ਨਾ, ਫਿਰ ਮੈਂ ਸੋ ਗਈ ਸੀ। ਉਦੋਂ ਮੈਂ ਕੁਛ ਰਿਐਕਟ ਨਹੀਂ ਕੀਤਾ ਕਿ ਚਲੋ ਕੋਈ ਨਾ, ਅੱਗੇ ਵੀ 14 ਦਿਨ ਕੁਆਰੰਟਾਈਨ ਹੋਣਾ ਹੀ, ਤੇ ਇੱਕ ਨਵੇਂ ਐਕਸਪੀਰੀਅੰਸ ਨਾਲ ਕੁਆਰੰਟਾਈਨ ਹੋ ਜਾਂਦੀ ਆ। So that's good. Positive COVID test ਆਇਆ, ਪਰ you had a positive attitude. ਇੱਕ ਵਾਰੀ ਤਾਂ ਮੈਂ ਸ਼ੌਕਡ ਹੋ ਗਈ ਸੀ ਕਿ ਮੈਂ ਪੋਜ਼ਿਟਿਵ ਆ ਗਈ ਹਾਂ। ਐਜ਼ ਇੰਡੀਆ 'ਚ ਬਹੁਤ ਬਹੁਤ ਇੱਦਾਂ ਦਾ ਹਾਲਾਤ ਬਹੁਤ ਬੁਰੇ ਚੱਲਦੇ ਪਏ ਆ, ਤੇ ਇੰਡੀਆ ਨੂੰ ਧਿਆਨ 'ਚ ਰੱਖਦੇ ਹੋਏ ਤੇ ਮੈਂ ਤਾਂ ਇੱਕ ਟਾਈਮ ਤੇ ਡਰ ਗਈ ਸੀ ਪੂਰਾ ਕਿ ਨਹੀਂ ਮੈਂ ਪੋਜ਼ਿਟਿਵ ਆ ਗਈ। ਬਟ ਕੈਨੇਡਾ ਇਟਸ ਟੋਟਲੀ ਡਿਫਰੈਂਟ। ਸੋ ਜਿਹੜੀ ਮਤਲਬ ਜਦ ਮੈਂ ਸੌ ਕੇ ਉੱਠ ਗਈ ਨਾ, ਤੇ ਇਟਸ ਮਤਲਬ ਇਹ ਵੀ ਇੱਕ ਸੀਰੀਅਸ ਮੈਟਰ ਹੈ ਕਿ ਪੋਜ਼ਿਟਿਵ ਆਉਣਾ, ਕਿਉਂਕਿ ਆਪਣੇ ਤੱਕ ਇਸ ਚੀਜ਼ ਨੂੰ ਆਪਾਂ ਨਹੀਂ ਰੱਖ ਸਕਦੇ, ਕਿਉਂਕਿ ਅੱਗੇ ਵੀ ਆਪਾਂ ਇਹਨੂੰ ਦੱਸਣਾ ਆ, ਕਿਉਂਕਿ ਆਪਾਂ ਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ, ਰਾਈਟ? ਤੋ ਜਿਹੜੀ ਪਹਿਲੀ ਚੀਜ਼ ਮੇਰੇ ਦਿਮਾਗ 'ਚ ਆਈ ਉਹ ਇਹੀ ਆਈ ਕਿ ਮੈਂ ਆਪਣੇ ਪੈਰੈਂਟਸ ਨੂੰ ਇਸ ਚੀਜ਼ ਬਾਰੇ ਕੰਸਰਨ ਕਰਾਂ। ਮੇਰੇ ਪੈਰੈਂਟਸ ਨੇ ਮੈਨੂੰ ਫਿਰ ਸੁਜੈਸਟ ਕੀਤਾ ਕਿ ਹਾਂ ਤੁਸੀਂ ਆਪਣੇ ਕਾਲਜ ਵਾਲਿਆਂ ਨੂੰ ਇਸ ਚੀਜ਼ ਬਾਰੇ ਜ਼ਰੂਰ ਇਨਫੋਰਮ ਕਰੋ। ਕਾਲਜ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੋ ਤੁਹਾਡਾ ਸਟੂਡੈਂਟ ਆ, ਠੀਕ ਆ, ਉਹਨੂੰ ਕੀ ਪ੍ਰੋਬਲਮ ਆਇਆ, ਤੇ ਤਾਂ ਕਿ ਉਹ ਸਾਰੀ ਜਿਹੜੀ ਇਨਫੋਰਮੇਸ਼ਨ ਹੋਗੀ ਕਾਲਜ ਕੋ ਆਲਰੇਡੀ ਹੋਊਗੀ, ਤੇ ਕਾਲਜ ਸਾਡੀ ਜ਼ਰੂਰ ਹੈਲਪ ਕਰਦੇ ਆ ਉਸ ਚੀਜ਼ ਬਾਰੇ ਕਿ whenever we stuck in any kind of problem, college will definitely help us. ਇਹ ਚੀਜ਼ ਬਹੁਤ ਇੰਪੋਰਟੈਂਟ ਹੈ। ਲੈਟ ਮੀ ਜਸਟ ਟੈਲ ਦੀ ਇੰਟਰਨੈਸ਼ਨਲ ਸਟੂਡੈਂਟਸ ਹੇਅਰ, ਕਾਲਜ ਨੂੰ ਤੁਹਾਡੇ ਹਰ ਸਟੈਪ ਬਾਰੇ, ਹਰ ਚੀਜ਼ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ। ਕਈ ਬੱਚੇ ਗੜਬੜ ਕਰਦੇ ਨੇ ਕਿ ਉਹ ਕਾਲਜ ਤੋਂ ਚੀਜ਼ਾਂ ਲੁਕੋ ਲੈਂਦੇ ਨੇ ਜਾਂ ਅਣਗਹਿਲੀ ਕਰਦੇ ਨੇ, ਨਹੀਂ ਦੱਸਦੇ।
if you change your quarantine plans, if there's anything, the first go-to guy is your college, because college is supposed to help you out. But that's really good step that he told the college, your institution, and they must have helped you out. But then public health ਤੋਂ ਤੁਹਾਨੂੰ ਕਾਲ ਆਈ ਕਿ ਪਬਲਿਕ ਹੈਲਥ ਨੂੰ ਕਿਹਨੇ ਦੱਸਿਆ, ਕਿਵੇਂ ਪਤਾ ਚੱਲਿਆ? ਪਬਲਿਕ ਹੈਲਥ ਨੂੰ ਦੱਸਣਾ ਬਹੁਤ ਜ਼ਰੂਰੀ ਹੈ ਜਾਂ ਉਹਨਾਂ ਤੇ ਕਾਲ ਆਉਣੀ ਬਹੁਤ ਜ਼ਰੂਰੀ ਹੈ? ਜਦੋਂ ਮੈਂ ਆਪਣੇ ਕਾਲਜ ਨੂੰ ਇਸ ਚੀਜ਼ ਬਾਰੇ ਕਨਫਰਮ ਕਰ ਦਿੱਤਾ ਕਿ ਮੇਰਾ ਪੋਜ਼ਿਟਿਵ ਰਿਜ਼ਲਟ ਆ ਗਿਆ, ਫਿਰ ਕਾਲਜ ਨੇ ਇਸ ਚੀਜ਼ ਮੈਨੂੰ ਸੁਜੈਸਟ ਕੀਤਾ ਸੀ ਕਿ ਤੁਹਾਨੂੰ ਜਿਸ ਹੋਟਲ 'ਚ ਤੁਸੀਂ ਹੁਣ ਰਹਿੰਦੇ ਹੋ, ਉੱਥੋਂ ਦੇ ਜਿਹੜੇ ਮੈਨੇਜਰ ਆ ਉਹਨਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਤੁਹਾਡਾ ਰਿਜ਼ਲਟ ਆ ਚੁੱਕਿਆ ਆ ਤੇ ਤੁਸੀਂ ਕੋਵਿਡ ਪੋਜ਼ਿਟਿਵ ਹੈਗੇ ਹੋ। ਓਕੇ, ਫਿਰ ਮੈਂ ਆਪਣੇ ਹੋਟਲ ਦੇ ਮੈਨੇਜਰ ਨੂੰ ਦੱਸਿਆ ਕਿ ਉਹਨਾਂ ਨੂੰ ਦੱਸ ਦਿੱਤਾ ਕਿ ਮੈਂ ਕੋਵਿਡ ਪੋਜ਼ਿਟਿਵ ਆ ਚੁੱਕੀ ਹਾਂ। ਫਿਰ ਉਹਨਾਂ ਨੇ ਇਸ ਚੀਜ਼ ਦਾ ਰਿਸਪੌਂਸਿਬਿਲਿਟੀ ਲੈ ਲਿਆ ਕਿ ਪਬਲਿਕ ਹੈਲਥ ਵਾਲਿਆਂ ਨੂੰ ਕਿੱਦਾਂ ਇਹ ਗੱਲ ਦੱਸਣੀ ਹੈ ਕਿ ਹਾਂ ਸਾਡਾ ਜੋ ਗੈਸਟ ਆ ਉਹ ਕੋਵਿਡ ਪੋਜ਼ਿਟਿਵ ਆ ਚੁੱਕਿਆ ਆ। ਤੇ ਮੈਂ ਇਹ ਕਹੂੰਗੀ ਕਿ ਜੋ ਹੋਟਲ ਮੈਨੇਜਰ ਸੀ ਉਹਨਾਂ ਨੇ ਮੈਨੂੰ ਇਸ ਚੀਜ਼ ਨਾਲ ਬਹੁਤ ਸਪੋਰਟ ਕੀਤਾ, ਮੇਰਾ ਬਹੁਤ ਹੈਲਪ ਕੀਤਾ। Overall, so the government helped you out, the institution helped you out, right? And then the hotel owners, they help you out too in informing the public health, authorities, and then public health authorities must have called you and then took the further steps. This is really good. International ਬੱਚੇ ਇਹ ਚੀਜ਼ ਬਹੁਤ ਜ਼ਰੂਰੀ ਤੁਹਾਨੂੰ ਸਮਝਣੀ ਚਾਹੀਦੀ ਹੈ ਕਿ ਕੈਨੇਡਾ ਕਾਫੀ ਸਪੋਰਟਿਵ ਹੈ। ਈਵਨ ਤੁਸੀਂ ਉੱਥੇ ਦੇ ਸਿਟੀਜ਼ਨ ਨਹੀਂ ਹੈਗੇ ਹਜੇ, ਨਾ ਪਰਮਨੈਂਟ ਰੈਜ਼ੀਡੈਂਟ ਹੋ, ਤੁਸੀਂ ਹੁਣੇ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਪਹੁੰਚੇ ਹੋ, ਤਾਂ ਵੀ ਇੰਨੀ ਜ਼ਿਆਦਾ ਤੁਹਾਡੀ ਜਿਹੜੀ ਸਪੋਰਟ ਤੁਹਾਨੂੰ ਹੋ ਰਹੀ ਹੈ। ਸੋ ਕੈਨੇਡਾ ਆਉਣ ਲਈ ਤੁਸੀਂ ਜੋ ਸਟੈਪ ਚੱਕ ਰਹੇ ਹੋ, ਆ ਰਹੇ ਹੋ, ਬੇਝਿਜਕ ਆਓ, ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਵਿਚ ਇਜ਼ ਵੈਰੀ ਗੁੱਡ। ਐਨੀ ਸਪੈਸ਼ਲ ਡਾਕੂਮੈਂਟਸ ਤੁਹਾਨੂੰ ਦਿਖਾਣੇ ਪਏ ਉਸ ਤੋਂ ਬਾਅਦ ਜਾਂ ਤੁਹਾਡੇ ਤੋਂ ਮੰਗੇ ਗਏ ਜਦੋਂ ਪਬਲਿਕ ਹੈਲਥ ਅਥਾਰਟੀਜ਼ ਤੁਹਾਨੂੰ ਕੰਟੈਕਟ ਕੀਤਾ, ਜਾਂ ਨੈਕਸਟ ਸਟੈਪ ਕੀ ਹੋਇਆ? ਮੈਨੂੰ ਜਦੋਂ ਮੇਰੇ ਹੋਟਲ ਮੈਨੇਜਰ ਨੇ ਦੱਸ ਦਿੱਤਾ ਨਾ ਕਿ ਏਦਾਂ ਕੋਵਿਡ ਪੋਜ਼ਿਟਿਵ ਆਇਆ ਸਾਡਾ ਗੈਸਟ, ਤੇ ਮੈਨੂੰ ਉਦੋਂ ਹੀ ਇਮੀਡੀਏਟਲੀ ਉਹਨਾਂ ਦਾ ਕਾਲ ਆਇਆ ਪਬਲਿਕ ਹੈਲਥ ਵਾਲਿਆਂ ਦਾ। ਠੀਕ ਹੈ, ਉਹਨਾਂ ਨੇ ਫਿਰ ਮੈਨੂੰ ਉਹ ਸਾਰੀ ਰਿਕੁਆਇਰਡ ਕੁਐਸਚਨਸ ਪੁੱਛੇ, ਲਾਈਕ ਸਿੰਪਟਮਸ ਤਾਂ ਨਹੀਂ ਆ, ਜਾਂ ਤੁਸੀਂ ਕਦੋਂ ਅਰਾਈਵ ਕੀਤਾ, ਤੁਹਾਡਾ ਫਲਾਈਟ ਨੰਬਰ ਕੀ ਆ, ਤੁਹਾਡਾ ਸੀਟ ਨੰਬਰ ਕੀ, ਏਦਾਂ ਦੇ ਛੋਟੇ ਛੋਟੇ ਕੁਐਸਚਨਸ ਉਹਨਾਂ ਨੇ ਮੇਰੇ ਕੋਲ ਪੁੱਛੇ। ਫਿਰ ਉਹਨਾਂ ਨੇ ਮੈਨੂੰ ਇਹ ਵੀ ਪੁੱਛਿਆ ਕਿ 3 days ਕੁਆਰੰਟੀਨ ਤੋਂ ਬਾਅਦ ਜਿਹੜੇ ਬਾਕੀ ਦੇ 11 days ਆ ਉਹ ਤੁਸੀਂ ਕਿੱਥੇ ਕੁਆਰੰਟੀਨ ਕਰਨਾ ਆ। ਤੇ ਉਹ ਜਿਹੜੇ ਕੁਆਰੰਟੀਨ ਕਰਨਾ ਸੀ ਮੈਂ ਉਹ ਵੀ ਇੱਕ ਅਨਦਰ ਹੋਟਲ 'ਚ ਹੀ ਮੈਂ ਕਰਨਾ ਸੀ, ਜੋ ਕਿ ਮੈਂ ਇੰਡੀਆ ਤੋਂ ਹੀ ਆਲਰੇਡੀ ਬੁੱਕ ਕੀਤਾ ਹੋਇਆ ਸੀ। ਸੋ ਜਿਸ ਹੋਟਲ ਦੇ ਵਿੱਚ ਤੁਸੀਂ ਬਾਅਦ ਚੋਂ 11 days ਦੀ ਸੈਲਫ ਕੁਆਰੰਟੀਨ ਲਈ ਜਾਣਾ ਸੀ, ਸੋ ਤੁਸੀਂ ਇੰਡੀਆ ਤੋਂ ਪੇ ਕਰਕੇ ਆਏ ਸੀ ਉਹਦੇ ਲਈ? ਹਾਂਜੀ, ਆਲਰੇਡੀ ਪੇ ਕੀਤਾ ਹੋਇਆ ਹੈ ਮੈਂ ਇੰਡੀਆ ਤੋਂ ਹੀ। ਓਕੇ, ਪਰ ਕਿਆ ਉਹ ਅਪਰੂਵਡ ਸੀ ਕਿ ਤੁਸੀਂ ਉੱਥੇ ਪੋਜ਼ਿਟਿਵ ਆਉਣ ਤੋਂ ਬਾਅਦ ਰਹਿ ਸਕਦੇ ਹੋ ਕਿ ਨਹੀਂ? ਨਹੀਂ, ਐਕਚੁਅਲੀ ਉਹ ਅਪਰੂਵਡ ਨਹੀਂ, ਬਿਕਾਜ਼ ਮੈਨੂੰ ਕੋਈ ਆਈਡੀਆ ਨਹੀਂ ਸੀ ਕਿ ਮੈਂ ਪੋਜ਼ਿਟਿਵ ਆ ਜਾਊਂਗੀ। ਸੋ ਪੋਜ਼ਿਟਿਵ ਆ ਗਿਆ, ਤੁਹਾਨੂੰ ਪਬਲਿਕ ਹੈਲਥ ਵਾਲਿਆਂ ਨੇ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ, ਤੁਸੀਂ ਦੱਸਿਆ ਹੋਣਾ ਕਿ ਮੈਂ ਹੋਟਲ ਦੇ ਵਿੱਚ ਬੁਕਿੰਗ ਕਰਾਈ ਹੋਈ ਸੀ, ਬਟ ਦੈਨ ਹੋਟਲ ਨੇ ਤੁਹਾਨੂੰ ਅਕੋਮੋਡੇਟ ਨਹੀਂ ਕੀਤਾ ਹੋਣਾ ਬਿਕਾਜ਼ ਪੋਜ਼ਿਟਿਵ ਆਏ। ਸੋ ਉਹ ਤੋਂ ਬਾਅਦ ਹਾਂਜੀ, ਉਹਨਾਂ ਨੂੰ ਨੈਗੇਟਿਵ ਰਿਪੋਰਟ ਚਾਹੀਦਾ ਸੀ ਉਸ ਟਾਈਮ ਲਈ, ਜੋ ਕਿ ਮੇਰੇ ਕੋਲ ਨਹੀਂ ਹੈਗਾ। ਹਾਂਜੀ, ਤੇ ਉਸ ਤੋਂ ਬਾਅਦ ਫਿਰ ਪਬਲਿਕ ਹੈਲਥ ਨੇ ਤੁਹਾਨੂੰ ਫਿਰ ਕੀ ਹੈਲਪ ਕੀਤੀ ਕਿ ਤੁਸੀਂ ਤੁਹਾਨੂੰ ਕਿਤੇ ਹੋਰ ਡੈਜ਼ਿਗਨੇਟਡ ਕੋਈ ਪਲੇਸ ਤੇ ਲੈ ਕੇ ਗਏ, ਕੋਈ ਹੋਟਲ ਲੈ ਕੇ ਗਏ, ਕਿੱਥੇ ਸੀਗੇ? ਜਦੋਂ ਉਹਨਾਂ ਨੂੰ ਪਬਲਿਕ ਹੈਲਥ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਏਦਾਂ ਮੇਰਾ ਪੋਜ਼ਿਟਿਵ ਆ ਗਿਆ ਆ, ਓਕੇ, ਉਹਨਾਂ ਨੇ ਸਭ ਤੋਂ ਪਹਿਲਾਂ ਤੇ ਆਪਣਾ ਇੱਕ ਕਾਰ ਔਰ ਡਰਾਈਵਰ ਇੱਥੇ ਹੋਟਲ 'ਚ ਭੇਜਿਆ ਕਿ ਮੈਨੂੰ ਉਹ ਅਨਦਰ ਕਿਸੇ ਹੋਟਲ 'ਚ ਸ਼ਿਫਟ ਕਰ ਸਕਣ, ਜੋ ਕਿ ਸਪੈਸ਼ਲੀ ਬਣਾਈ ਕੋਵਿਡ ਪੇਸ਼ੈਂਟਸ ਲਈ ਆ। And did you pay anything for this hotel? No, it's free of cost. ਮੈਨੂੰ ਕੁਛ ਵੀ ਪੇ ਕਰਨਾ ਨਹੀਂ ਪਿਆ। Even I didn't pay anything for that cab ਜਿਹੜੀ ਉਹਨਾਂ ਨੇ ਪਬਲਿਕ ਹੈਲਥ ਵਾਲਿਆਂ ਨੇ ਭੇਜੀ ਸੀ। ਠੀਕ ਆ, ਇੱਥੇ ਹੁਣ ਮੈਂ ਚਲੋ ਅੱਜ ਮੇਰਾ ਲਾਸਟ ਡੇ ਹੈ ਇੱਥੇ, ਤੇ ਮੈਂ ਹਜੇ ਤੱਕ ਕੋਈ ਪੇ ਨਹੀਂ ਕੀਤਾ ਸੀ। 3 times ਜਿਹੜਾ ਸਾਨੂੰ 3 times ਦਾ ਮੀਲ ਆ, ਠੀਕ ਆ, ਉਹ ਵੀ ਤੁਹਾਨੂੰ ਪ੍ਰੋਵਾਈਡ ਕਰ ਰਹੇ, ਉਹ ਵੀ ਬਹੁਤ ਅੱਛਾ। I'm sure ਕਿ ਜਿਹੜਾ ਪਹਿਲਾਂ ਤੁਸੀਂ ਹੋਟਲ ਦੇ ਵਿੱਚ ਗਏ ਸੀਗੇ ਉੱਥੇ ਤੁਹਾਨੂੰ ਰੀਫੰਡ ਨਹੀਂ ਮਿਲਿਆ ਹੋਣਾ ਬਿਕਾਜ਼ ਤੁਸੀਂ ਜਿਹੜਾ ਹੈਗਾ ਉੱਥੇ ਨੈਗੇਟਿਵ ਰਿਪੋਰਟ ਨਹੀਂ ਦਿਖਾ ਪਾਏ। ਯੈਸ, ਉਹ ਹਜੇ ਤੱਕ ਰੀਫੰਡ ਨਹੀਂ ਹੋਏ ਮੇਰੇ ਪੈਸੇ। ਮੈਂ ਇਹੀ ਸੁਜੈਸਟ ਕਰੂੰਗੀ ਸਭ ਨੂੰ ਕਿ ਪਲੀਜ਼ ਇਹ ਚੀਜ਼ ਨੂੰ ਜ਼ਰੂਰ ਅਸ਼ੋਰ ਕਰ ਲੈਣਾ ਕਿ ਆਪਾਂ ਅਗਰ ਪੇ ਕਰ ਰਹੇ ਹਾਂ ਤੇ ਇਟ ਸ਼ੁੱਡ ਬੀ ਨਾਨ ਰਿਫੰਡੇਬਲ ਪਾਲਿਸੀ, ਬਟ ਮੈਂ ਇਸ ਚੀਜ਼ ਨੂੰ ਨਹੀਂ ਹੀ ਧਿਆਨ ਦਿੱਤਾ। ਠੀਕ ਆ, ਉਹ ਹੁਣ ਨਾਨ ਰਿਫੰਡ ਪਾਲਿਸੀ ਨਹੀਂ ਹੀ ਹੈਗੀ, ਉਹਨਾਂ ਨੇ ਮੈਨੂੰ ਰੀਫੰਡ ਹੀ ਨਹੀਂ ਕੀਤਾ ਤੇ ਹੁਣ ਬਸ ਅਟਕੇ ਹੋਏ ਉੱਥੇ ਪੈਸੇ। ਸੋ ਪੁਨੀਤ, ਤੁਸੀਂ ਕੱਲ ਤੁਹਾਨੂੰ ਥੋੜਾ ਕੁਆਰੰਟੀਨ ਪੂਰਾ ਹੋ ਰਿਹਾ ਐਂਡ ਯੂ ਵਿਲ ਬੀ ਲੀਵਿੰਗ ਦੀ ਹੋਟਲ, ਸੋ ਹੈਪੀ ਐਕਸਾਈਟਡ ਕਿ ਫਾਈਨਲੀ ਕੁਆਰੰਟੀਨ ਖਤਮ ਹੋਇਆ, ਹੁਣ ਕੈਨੇਡਾ ਦੀ ਲਾਈਫ ਸ਼ੁਰੂ ਹੋਊਗੀ, ਪੜ੍ਹਾਈ ਸ਼ੁਰੂ ਹੋਊਗੀ? ਯੈਸ, ਮੈਂ ਬਹੁਤ ਖੁਸ਼ ਹਾਂ।
ਬੇਸ਼ੱਕ ਮੇਰਾ ਪੋਜ਼ਿਟਿਵ ਆ ਗਿਆ, ਕੋਈ ਚੱਕਰ ਨਹੀਂ ਹੈ, ਉੱਥੇ ਡਰਨ ਵਾਲੀ ਕੋਈ ਗੱਲ ਹੈ ਹੀ ਨਹੀਂ ਹੈ, ਉਸ ਚੀਜ਼ ਬਾਰੇ ਸੋਚਣਾ ਹੀ ਨਹੀਂ ਬਿਲਕੁਲ ਵੀ। ਓਵਰਆਲ ਐਕਸਪੀਰੀਅੰਸ ਦੇ ਵਿੱਚ ਕੀ ਕਹੋਗੇ ਕਿ ਕਿੱਦਾਂ ਦੀ ਫੀਲਿੰਗ ਆਈ, ਕਿਵੇਂ ਰਿਹਾ ਤੇ ਕੀ ਰਿਹਾ? ਓਵਰਆਲ ਐਕਸਪੀਰੀਅੰਸ ਮੇਰਾ ਸੀ ਕਿ ਆਈ ਵਾਸ ਫੀਲਿੰਗ ਲਾਈਕ ਅ ਕੁਈਨ। ਮੈਨੂੰ ਸਭ ਕੁਝ ਮਿਲਣ ਦਿਆ ਸੀ, ਇੰਨਾ ਕੈਂਟ ਹੋਟਲ ਮਿਲਿਆ, ਮੈਂ ਇੱਕਦਮ ਕੁਈਨ ਦੀ ਤਰ੍ਹਾਂ ਮਤਲਬ ਰਹਿੰਦੀ ਪਈ ਇੱਥੇ। Great. Thank you very much for your time, Puneet, and for sharing your experience with the rest of the international students ਜਿਹੜੇ ਵੀਡੀਓ ਦੇਖ ਰਹੇ ਨੇ। ਇਸ ਵੀਡੀਓ ਨੂੰ ਪਲੀਜ਼ ਜ਼ਰੂਰ ਅੱਗੇ ਸ਼ੇਅਰ ਕਰਿਓ, ਬਿਕਾਜ਼ ਪੁਨੀਤ ਨੇ ਬਹੁਤ ਵਧੀਆ ਐਕਸਪੀਰੀਅੰਸ ਆਪਣਾ ਜਿਹੜਾ ਹੈ ਦੱਸਿਆ ਹੈ। ਬਹੁਤ ਹੈਲਪ ਹੋਏਗੀ ਇੰਟਰਨੈਸ਼ਨਲ ਬੱਚਿਆਂ ਨੂੰ ਆਉਣ ਤੋਂ ਪਹਿਲਾਂ। ਇਹ ਐਕਸਪੀਰੀਅੰਸ ਹੁਣ ਤੱਕ ਦਾ ਸੀਗਾ। ਹਰ ਰੋਜ਼ ਜਿਹੜੇ ਹੈਗੇ ਆ ਗਵਰਨਮੈਂਟ ਜੋ ਹੈ ਚੇਂਜ ਕਰਦੀ ਹੈ ਆਪਣੇ ਪਲਾਨਸ ਨੂੰ, COVID-19 ਦੇ ਰੂਲਸ ਐਂਡ ਰੈਗੂਲੇਸ਼ਨਸ ਨੂੰ, ਟਰੈਵਲ ਪਲਾਨਸ ਨੂੰ ਵੀ। ਰੀਸੈਂਟਲੀ ਇੰਡੀਆ ਪਾਕਿਸਤਾਨ ਤੇ travel flight ਜਿਹੜੀ ਹੈਗੀਆਂ ਨੇ, 에ਅਰ ਫਲਾਈਟ, ਉਹਨਾਂ ਤੇ ਬੈਨ ਲੱਗ ਗਿਆ ਹੈ। So please keep yourself up to date. And again, thank you very much, Puneet, for taking time and and sharing your experience with all the international students here on YouTube channel. Thank you very much. Thank you so much, sir. Thank you so much. All right, thank you very much everyone for staying with us till the end of the video. मैं उम्मीद करता हूँ कि पुनीत जो कि इंटरनेशनल स्टूडेंट का एक्सपीरियंस अभी आपने सुना, वो आपके कहीं ना कहीं मदद करेगा, आपको काम आए। लेकिन मैं ये भी उम्मीद करता हूँ कि कोई भी इंटरनेशनल स्टूडेंट जो कि कनाडा जा रहा है, वहाँ जाकर के COVID-19 का उसका रिपोर्ट पॉजिटिव ना आए और वो सुखी शांति बड़े आराम से अपना जो सफ़र है उसे पूरा करें। मैं जल्दी ही एक और नई वीडियो के साथ आपके रूबरू होऊंगा। और अगर आप कनाडा इंटरनेशनल हायर एजुकेशन के बारे में, कनाडा स्टडी के बारे में नॉलेज लेना चाहते हैं, जानकारी लेना चाहते हैं, तो मत भूलिएगा इस पेज को सब्सक्राइब करना, इस वीडियो को लाइक करना और जो बेल आइकन है उसको हिट करना। और मैं ये गुजारिश करता हूँ सारे इंटरनेशनल स्टूडेंट्स और मेरे जो लिसनर्स हैं उनको कि कमेंट सेक्शन के अंदर प्लीज़ आप कमेंट ज़रूर लिखिएगा। आपका फीडबैक बहुत मायने रखता है और सजेस्ट कीजिएगा कि आपके लिए मैं और किन टॉपिक्स के ऊपर वीडियो बनाऊँ। सो एक बार और थैंक यू फॉर लिसनिंग टू मी। माय नेम इज़ लवराज करेवाल, इंटरनेशनल हायर एजुकेशन एक्सपर्ट। सी यू इन द नेक्स्ट वीडियो। चीयर्स।